ਪਰਮ ਸਨਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਖਾਲਸਾ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਮਨਜੀਤ ਸਿੰਘ ਜੀ ਜੀ ਕੇ ਸਾਹਿਬ, ਦਮਦਮੀ ਟਕਸਾਲ ਦੇ ਬਹੁਤ ਔਖੇ ਸਮੇਂ ਵਿੱਚ ਅਗਵਾਈ ਕਰਨ ਵਾਲੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਪਿੰਡਰਾਂ ਵਾਲਿਆਂ ਸਮੇਤ ਇਸ ਸਟੇਜ 'ਤੇ ਸੁਭਾਏਮਾਨ ਵੱਖ ਵੱਖ ਸੰਤ ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਸੱਜਣ ਅਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਵਾਲੇ, ਕਿਸੇ ਸ਼ਹਿਰ ਨੇ ਸ਼ਾਇਦ ਇਹ ਦੋ ਸ਼ਬਦ ਉਹਨਾਂ ਲਈ ਹੀ ਲਿਖੇ ਹੋਣ ਕਿ ਕੁਝ ਉਂਝ ਵੀ ਰਾਹਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਉਸ ਨੂੰ ਮਰਨ ਦਾ ਸ਼ੌਕ ਵੀ ਸੀ। ਮਹਾਨ ਸ਼ਹੀਦ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਜਿਨ੍ਹਾਂ ਗੱਲਾਂ ਦੀ ਪਹਿਰੇਦਾਰੀ ਦਿੱਤੀ ਹੈ, ਅੱਜ ਉਸੇ ਦਾ ਨਤੀਜਾ ਹੈ। ਪੰਜਕੇ ਪੰਜਾਬ ਦੀ ਸਰ ਜ਼ਮੀਨ ਦੇ ਉੱਤੋਂ ਕੌਮ ਨਿਯਮ ਦੇ ਬੋਲ ਵਾਲੇ ਤਾਂ ਖਤਮ ਹੋ ਗਏ, ਖਾਲਸੇ ਦੇ ਬੋਲ ਵਾਲੇ ਆਰੰਭ ਹੋਏ ਔਰ ਜਿਹੜੇ ਲਗਾਤਾਰ ਗੂੰਜ ਰਹੇ ਨੇ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਨੇ ਦਮਦਮੀ ਟਕਸਾਲ ਦੀ ਅਗਵਾਈ ਸਾਂਭੀ ਸੀ, ਉਦੋਂ ਮਾਸਕੋ ਅਤੇ ਪੀਕਿੰਗ ਦੀ ਵਿਚਾਰਧਾਰਾ ਸਾਡੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਅੰਦਰ ਇਹਦਾ ਬਹੁਤ ਵੱਡੀ ਪੱਧਰ 'ਤੇ ਬੋਲਬਾਲਾ ਸੀ। ਲੇਕਿਨ ਸੰਤ ਜੀ ਆਏ, ਉਹਨਾਂ ਨੇ ਖਾਲਸਾ ਪੰਥ ਦੀ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਆਪਣੀ ਸਰਪ੍ਰਸਤੀ ਦਿੱਤੀ ਅਤੇ ਨਤੀਜਾ ਨਿਕਲਿਆ ਕਿ ਕੌਮ ਨਿਯਮ ਦੇ ਬੋਲ ਵਾਲੇ ਸਮਾਪਤ ਹੋ ਗਏ ਔਰ ਖਾਲਸਾ ਜੀ ਕੇ ਬੋਲ ਵਾਲੇ ਆਰੰਭ ਹੋ ਗਏ। ਸੰਤ ਜਰਨੈਲ ਸਿੰਘ ਜੀ ਦੀ ਦੂਜੀ ਵੱਡੀ ਕਰਾਮਾਤ ਸੀ ਉਹਨਾਂ ਦੀ ਮਿਹਨਤ ਦੀ, ਕਿ ਉਹਨਾਂ ਨੇ ਬਾਣੀ ਅਤੇ ਬਾਣੇ ਨੂੰ ਜਿਸ ਤਰ੍ਹਾਂ ਉਹਦਾ ਪ੍ਰਚਾਰ ਅਤੇ ਪ੍ਰਸਾਰ ਕੀਤਾ, ਇਹ ਆਪਣੇ ਆਪ ਵਿੱਚ ਉਹਨਾਂ ਲਈ ਮਾਣ ਅਤੇ ਗੌਰਵ ਵਾਲੀ ਗੱਲ ਸੀ। ਔਰ ਤੀਸਰੀ ਗੱਲ ਸੀ ਕਿ ਉਹਨਾਂ ਨੇ ਸ਼ਾਸਤਰ ਅਤੇ ਸ਼ਾਸਤਰ ਦੋਨੇ ਗੱਲਾਂ ਦੀ ਪਹਿਰੇਦਾਰੀ ਹੀ ਨਹੀਂ ਕੀਤੀ, ਬਲਕਿ ਪਹਿਰੇਦਾਰੀ ਕਰਨ ਦੀ ਪ੍ਰੇਰਣਾ ਵੀ ਦਿੱਤੀ ਔਰ ਉਹਦੇ ਉੱਤੇ ਖਾਲਸਾ ਪੰਥ ਨੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ ਦਾ ਯਤਨ ਵੀ ਕੀਤਾ ਹੈ। ਔਰ ਮੈਂ ਇਹ ਸਮਝਦਾ ਕਿ ਇਸ ਮੁਲਕ ਦੇ ਅੰਦਰ ਸਾਡੇ ਨਾਲ ਲਗਾਤਾਰ ਜਿਸ ਤਰ੍ਹਾਂ ਧੱਕਾ, ਬੇਇਨਸਾਫੀ, ਵਿਤਕਰਾ ਇਹ ਅੱਜ ਤੋਂ ਨਹੀਂ ਹੋ ਰਿਹਾ, ਸਾਡੇ ਨਾਲ ਪਹਿਲਾ ਧੋਖਾ ਜਿਹੜਾ ਸੀ ਉਹ 1849 ਦੇ ਵਿੱਚ ਅੰਗਰੇਜ਼ ਨੇ ਕੀਤਾ, ਜਦੋਂ ਸੰਧੀ ਕਰਕੇ ਖਾਲਸਾ ਰਾਜ ਸਾਡੇ ਕੋਲੋਂ ਖੋਹ ਲਿਆ ਗਿਆ। ਸਾਡੇ ਨਾਲ ਦੂਜਾ ਧੱਕਾ ਹਿੰਦੁਸਤਾਨ ਦੇ ਅੰਦਰ ਜਦੋਂ ਦੇਸ਼ ਦੀ ਆਜ਼ਾਦੀ ਦੀ ਲਹਿਰ ਚੱਲ ਰਹੀ ਸੀ, ਕਾਂਗਰਸ ਸਰਕਾਰ ਨੇ ਕੀਤਾ, ਜਦੋਂ ਇਹ ਕਿਹਾ ਗਿਆ ਸੀ
ਸਾਨੂੰ ਵਚਨ ਦਿੱਤਾ ਗਿਆ ਸਾਡੀ ਕੌਮ ਦੇ ਆਗੂਆਂ ਨੂੰ ਕਿ ਜੇ ਤੁਸੀਂ ਆਪਣੀ ਤਕਦੀਰ ਹਿੰਦੁਸਤਾਨ ਨਾਲ ਜੋੜਨ ਦਾ ਯਤਨ ਕਰੋਗੇ ਤਾਂ ਤੁਹਾਨੂੰ ਉੱਤਰੀ ਭਾਰਤ ਵਿੱਚ ਇੱਕ ਅਜਿਹਾ ਖਿੱਤਾ ਦਿੱਤਾ ਜਾਏਗਾ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਕ ਮਾਣ ਸਕੋਗੇ। 1947 ਵਿੱਚ ਵੀ ਸਾਡੇ ਨਾਲ ਧੋਖਾ ਹੋਇਆ ਔਰ ਜਦੋਂ ਅਸੀਂ ਉਹਨਾਂ ਧੋਖਿਆਂ ਪ੍ਰਤੀ ਹਿੰਦੁਸਤਾਨ ਦੀ ਹਕੂਮਤ ਨੂੰ ਸੁਚੇਤ ਕਰਨ ਦਾ ਯਤਨ ਕੀਤਾ ਔਰ ਉਹਨਾਂ ਨੂੰ ਉਹਨਾਂ ਦੇ ਵਾਅਦੇ ਯਾਦ ਕਰਵਾਉਣ ਦੇ ਯਤਨ ਕੀਤੇ ਤਾਂ ਸਭ ਤੋਂ ਪਹਿਲਾਂ ਆਜ਼ਾਦ ਭਾਰਤ ਦੀ ਧਰਤੀ 'ਤੇ ਜੇ ਕਿਸੇ ਦੀ ਗ੍ਰਿਫਤਾਰੀ ਹੋਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਜੀ ਦੀ ਨਰੇਲੇ ਦੇ ਰੇਲਵੇ ਸਟੇਸ਼ਨ 'ਤੇ ਲਾ ਕੇ ਉਹਨਾਂ ਨੂੰ ਹੱਥਕੜੀ ਲਾ ਕੇ ਜੇਲ੍ਹ ਦੀਆਂ ਦੀਵਾਰਾਂ ਵਿੱਚ ਕੈਦ ਕਰ ਦਿੱਤਾ ਗਿਆ। ਔਰ ਸਾਡੇ ਨਾਲ ਤੀਜਾ ਧੱਕਾ ਉਦੋਂ ਹੋਇਆ ਜਦੋਂ ਹਿੰਦੁਸਤਾਨ ਦੇ ਅੰਦਰ ਸੂਬੇ ਬਣਾ ਦਿੱਤੇ ਗਏ ਬੋਲੀ ਦੇ ਆਧਾਰ 'ਤੇ, ਲੇਕਿਨ ਮਾਂ ਬੋਲੀ ਪੰਜਾਬੀ ਇਹਦੇ ਨਾਂ 'ਤੇ ਕੋਈ ਸੂਬਾ ਨਹੀਂ ਬਣਾਇਆ ਗਿਆ। ਕਈ ਵਾਰ ਕਾਂਗਰਸੀ ਆਗੂ ਸਾਡੇ ਉੱਤੇ ਜਾਂ ਕਈ ਵਾਰ ਕਈ ਵਿਦਵਾਨ ਸੱਜਣ ਬਈ ਕਈ ਭੁੱਲੜ ਵੀਰ ਵੀ ਕਹਿ ਦਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀ ਸੂਬਾ ਬਹੁਤ ਛੋਟਾ ਬਣਾ ਲਿਆ। ਭਰਾਵੋ, ਅਸੀਂ ਤਾਂ ਮੰਗਿਆ ਹੀ ਨਹੀਂ ਸੀ, ਪਰ ਇਹ ਸੂਬੇ ਬਣਾਉਣ ਦਾ ਪਹਿਲਾ ਮਤਾ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੇ ਪੇਸ਼ ਕੀਤਾ ਸੀ। ਉਹਨੇ ਕਿਹਾ ਭਾਸ਼ਾ ਦੇ ਆਧਾਰ 'ਤੇ ਸੂਬੇ ਬਣਨਗੇ। ਹਿੰਦੁਸਤਾਨ ਦੀਆਂ 14 ਭਾਸ਼ਾਵਾਂ ਮੰਨੀਆਂ, ਲੇਕਿਨ ਮਾਂ ਬੋਲੀ ਨੂੰ ਕਿਤੇ ਥਾਂ ਨਾ ਦਿੱਤੀ ਗਈ। ਫਿਰ ਸ਼੍ਰੋਮਣੀ ਅਕਾਲੀ ਦਲ ਨੇ ਮੈਮੋਰੈਂਡਮ ਦਿੱਤਾ ਸੀ ਕਿ ਜੇ ਭਾਸ਼ਾ ਦੇ ਆਧਾਰ 'ਤੇ ਸੂਬੇ ਬਣਾਉਣੇ ਨੇ ਫਿਰ ਮਾਂ ਬੋਲੀ ਪੰਜਾਬੀ ਦੇ ਨਾਂ 'ਤੇ ਵੀ ਬਣਾਓ। ਅਸੀਂ ਤਾਂ ਬਾਅਦ ਵਿੱਚ ਗੱਲ ਕੀਤੀ ਹੈ, ਪਹਿਲਾਂ ਉਹਨਾਂ ਨੇ ਗੱਲ ਸ਼ੁਰੂ ਕੀਤੀ। ਹਿੰਦੁਸਤਾਨ 'ਚ ਕਿਤੇ ਵੀ ਮੋਰਚਾ, ਕਿਤੇ ਵੀ ਧਰਨਾ, ਮੁਜ਼ਾਹਰਾ, ਜਦੋਂ ਜਹਿਦ ਨਹੀਂ ਹੋਈ ਸੂਬੇ ਬਣਾਉਣ ਲਈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਦੋਂ ਜਹਿਦ ਕਰਨੀ ਪਈ ਔਰ 1955 ਦੇ ਵਿੱਚ ਪੰਜਾਬੀ ਸੂਬੇ ਦੇ ਮੋਰਚੇ ਨੂੰ ਕੁਚਲਣ ਵਾਸਤੇ ਪੰਡਿਤ ਜਵਾਹਰ ਲਾਲ ਨਹਿਰੂ ਦੇ ਹੁਕਮ ਉੱਤੇ ਭੀਮ ਸੈਨ ਸੱਚਰ ਨੇ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਪੁਲਿਸ ਭੇਜੀ ਦਰਬਾਰ ਸਾਹਿਬ, ਅਕਾਲ ਤਖ਼ਤ 'ਤੇ ਅਪਮਾਨ ਕੀਤਾ, ਘੋੜੇ ਲੈ ਕੇ, ਜੁੱਤੀਆਂ ਲੈ ਕੇ, ਦੋ ਸਿੰਘ ਸ਼ਹੀਦ ਵੀ ਹੋਏ, ਪੁਲਿਸ ਨੇ ਹਮਲਾ ਕੀਤਾ ਪਹਿਲਾਂ ਉੱਥੇ। ਫਿਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕਦੇ ਵੀ ਨਹੀਂ ਕਿਹਾ ਕਿ ਅਸੀਂ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਹਾਂ। ਸ਼੍ਰੋਮਣੀ ਅਕਾਲੀ ਦਲ, ਅਕਾਲ ਤਖ਼ਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਮਦਮੀ ਟਕਸਾਲ, ਇਹ ਗੱਲ ਤਾਂ ਬੜੇ ਜ਼ੋਰ ਸ਼ੋਰ ਨਾਲ ਕਹਿਣ ਦਾ ਯਤਨ ਕਰ ਰਿਹਾ ਔਰ ਕਰ ਵੀ ਰਹੀ ਹੈ ਕਿ ਅਸੀਂ ਇਸ ਦੇਸ਼ ਦੇ ਅੰਦਰ ਇੱਕ ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਚਾਹੁੰਦੇ ਹਾਂ। ਅਸੀਂ ਮੁਲਕ ਦੇ ਅੰਦਰ ਫੈਡਰਲ ਢਾਂਚਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਸੂਬਿਆਂ ਨੂੰ ਖੁਦਮੁਖਤਿਆਰੀ ਦਿੱਤੀ ਜਾਣੀ ਚਾਹੀਦੀ ਹੈ। ਅਨੰਦਪੁਰ ਦਾ ਮਤਾ ਇਸੇ ਗੱਲ ਦੀ ਪ੍ਰੋੜਤਾ ਕਰਦਾ ਸੀ, ਜਿਹਦੇ ਉੱਤੇ ਸੰਤ ਬਾਬਾ ਜਰਨੈਲ ਸਿੰਘ ਜੀ, ਖਾਲਸਾ ਭਿੰਡਰਾਂ ਵਾਲਿਆਂ ਨੇ ਪੂਰੀ ਦ੍ਰਿੜਤਾ ਨਾਲ ਪਹਿਰੇਦਾਰੀ ਕੀਤੀ। ਅੰਤ ਅਨੰਦਪੁਰ ਦੇ ਮਤੇ ਦੀ ਪਹਿਰੇਦਾਰੀ ਕਰਦਿਆਂ, ਕੌਮ ਦੀ ਅਜ਼ਮਤ ਦੀ ਰਾਖੀ ਕਰਦਿਆਂ, ਹਰਿਮੰਦਰ ਦੀ ਅਜ਼ਮਤ ਦੀ ਰਾਖੀ ਕਰਦਿਆਂ, ਅਕਾਲ ਤਖ਼ਤ ਸਾਹਿਬ ਦੀ ਅਜ਼ਮਤ ਦੀ ਰਾਖੀ ਕਰਦਿਆਂ, ਆਪ ਅਤੇ ਆਪਣੇ ਸਾਥੀ ਸਿੰਘਾਂ ਦੀ ਸ਼ਹਾਦਤ ਦੇ ਕੇ ਸੱਚ 'ਤੇ ਪਹਿਰਾ ਦੇਣ ਦਾ ਯਤਨ ਸੰਤ ਜਰਨੈਲ ਸਿੰਘ ਜੀ ਨੇ ਕੀਤਾ। ਖਾਲਸਾ ਜੀ, ਮੈਨੂੰ ਬੜਾ ਅਫਸੋਸ ਹੋਇਆ ਕਿ ਭਾਰਤ ਦਾ ਮੌਜੂਦਾ ਗ੍ਰਹਿ ਮੰਤਰੀ ਅਮਿਤ ਸ਼ਾਹ
ਇੱਥੇ ਭਾਰਤ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਪੰਜਾਬ 'ਚ ਆਇਆ, ਉਹ ਲੁਧਿਆਣੇ ਵੰਗਾਰ ਕੇ ਕਹਿ ਕੇ ਗਿਆ ਕਿ ਜਿਹੜੇ ਬੰਦੀ ਸਿੰਘ ਜੇਲ੍ਹ ਵਿੱਚ ਬੰਦ ਨੇ ਉਹਨਾਂ ਨੂੰ ਭਾਰਤ ਦੀ ਮੌਜੂਦਾ ਸਰਕਾਰ ਨਹੀਂ ਛੱਡੇਗੀ। ਇਹ ਸਾਡੇ ਲਈ, ਪੰਜਾਬ ਲਈ, ਪੰਥ ਲਈ ਇੱਕ ਵੱਡਾ ਚੈਲੰਜ ਹੈ। ਇਹ ਚੈਲੰਜ ਨੂੰ ਪ੍ਰਵਾਨ ਕਰਨਾ ਚਾਹੀਦਾ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਉਚੇਚੇ ਤੌਰ 'ਤੇ ਬੇਨਤੀ ਕਰਨੀ ਚਾਹੁੰਦਾ ਕਿ ਥੋੜ੍ਹੇ ਸਮਿਆਂ ਬਾਅਦ ਪੰਥ ਨੂੰ ਅਕਾਲ ਤਖ਼ਤ 'ਤੇ ਇਕੱਠਾ ਕਰੋ ਔਰ ਇੱਕ ਸਾਂਝਾ ਪਲੇਟਫਾਰਮ ਬਣਾ ਕੇ ਇਹ ਚੈਲੰਜ ਦਾ ਮੁਕਾਬਲਾ ਕਰੋ ਜਿਹੜਾ ਚੈਲੰਜ ਅਮਿਤ ਸ਼ਾਹ ਨੇ ਦਿੱਤਾ। ਜਦੋਂ ਨਹਿਰਾ ਇਸ ਗੱਲ ਦਾ 35 ਸਾਲਾਂ ਤੋਂ ਹਿੰਦੁਸਤਾਨ ਦੀ ਜੇਲ੍ਹ ਵਿੱਚ ਸਾਡੇ ਬੱਚੇ ਕੈਦ ਹੋਣ, ਉਹਨਾਂ ਨੂੰ ਰਿਹਾ ਕਰਨ ਦਾ ਕੋਈ ਯਤਨ ਨਾ ਅਦਾਲਤ ਕਰੇ ਨਾ ਕੋਈ ਸਰਕਾਰ ਕਰੇ, ਜੇ ਅਸੀਂ ਡਿਮਾਂਡ ਕਰੀਏ ਸਾਨੂੰ ਵੰਗਾਰਨ ਦਾ ਯਤਨ ਕੀਤਾ ਜਾ ਰਿਹਾ। ਸੋ ਮੈਂ ਦੂਸਰੀ ਗੱਲ ਕਹਿਣੀ ਚਾਹੁੰਦਾ, ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ 150 ਤੋਂ ਵੱਧ ਕਿਤਾਬਾਂ ਸਾਡੇ ਖਿਲਾਫ ਛਪੀਆਂ ਨੇ, 150 ਤੋਂ ਵੱਧ। ਲੇਕਿਨ 150 ਕਿਤਾਬਾਂ ਦਾ ਜਵਾਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇੱਕ ਕਮੇਟੀ ਬਣਾ ਕੇ ਦੇਣ ਦਾ ਯਤਨ ਕਰਨਾ ਚਾਹੀਦਾ। ਮੈਂ ਲਗਭਗ 50 ਕਿਤਾਬਾਂ ਤੋਂ ਵੱਧ ਕਿਤਾਬਾਂ ਪੜ੍ਹੀਆਂ, ਜਿਹੜੀਆਂ ਕਿਤਾਬਾਂ ਦੇ ਵਿੱਚ ਸਾਡੇ ਖਿਲਾਫ ਜੋ ਕੁਝ ਊਲ ਜਲੂਲ ਵਰਤਿਆ ਗਿਆ ਉਹਦਾ ਜਵਾਬ ਕੌਮ ਨੂੰ ਦੇਣ ਦਾ ਯਤਨ ਕਰਨਾ ਚਾਹੀਦਾ। ਮੈਂ ਅੱਜ ਇਸ ਸਟੇਜ ਤੋਂ ਕਹਿਣਾ ਚਾਹੁੰਦਾ ਭਾਰਤ ਦੀ ਹਕੂਮਤ ਨੂੰ ਕਿ ਤੁਸੀਂ ਇੱਕ ਟਰੁੱਥ ਕਮਿਸ਼ਨ ਬਣਾਓ, ਜੇ ਕੋਈ ਇਹ ਸਾਬਤ ਕਰ ਦੇਵੇ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਾਂ ਉਹਨਾਂ ਦੇ ਸਾਥੀ ਸਿੰਘਾਂ ਨੇ ਜਾਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਜਾਂ ਜਝਾਰੂ ਸਿੰਘਾਂ ਨੇ ਕਿਸੇ ਬੇਗੁਨਾਹ ਹਿੰਦੂ ਦਾ ਕਤਲ ਕੀਤਾ, ਅਸੀਂ ਉਹਦੀ ਸਜ਼ਾ ਭੁਗਤਣ ਲਈ ਤਿਆਰ ਹਾਂ। ਤੁਸੀਂ ਕਮਿਸ਼ਨ ਬਣਾਓ, ਅਸੀਂ ਸਾਬਤ ਕਰਾਂਗੇ ਕਿ ਹਿੰਦੂਆਂ ਦੇ ਕਾਤਲ ਬੱਸਾਂ ਵਿੱਚੋਂ ਲਾਹ ਲਾ ਕੇ ਕੌਣ ਕਰਵਾਉਂਦਾ ਰਿਹਾ। ਇੱਥੇ ਮੇਰੇ ਤੋਂ ਪਹਿਲਾਂ ਕਥਾ ਵਿੱਚ ਬਾਬਾ ਜੀ ਨੇ ਕਿਹਾ ਸੀ ਕਿ ਸਾਰੀ ਖੇਡ ਹਿੰਦੁਸਤਾਨ ਦੀ ਸਰਕਾਰ ਨੇ ਆਪ ਖੇਡੀ ਸੀ, ਕੇਵਲ ਸੰਤ ਜਰਨੈਲ ਸਿੰਘ ਨੂੰ ਬਦਨਾਮ ਕਰਨ ਲਈ, ਪੰਥ ਨੂੰ ਬਦਨਾਮ ਕਰਨ ਲਈ, ਦਰਬਾਰ ਸਾਹਿਬ ਉੱਤੇ ਹਮਲਾ ਕਰਨ ਦਾ ਰਾਹ ਪੱਧਰਾ ਕਰਨ ਖਾਤਰ ਇਹ ਖੇਡ ਖੇਡੀ ਗਈ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਇਹ ਨਾ ਕਿਹਾ ਕਰੋ ਕਿਤੇ ਵੀ ਕਿ ਪੰਜਾਬ ਦੇ ਵਿੱਚੋਂ ਇੱਕ ਅਕਾਲੀ ਦਲ ਦਾ ਉਮੀਦਵਾਰ ਜਿੱਤਿਆ, ਪੰਥ ਦੇ 3 ਉਮੀਦਵਾਰ ਜਿੱਤੇ ਨੇ। ਭਾਈ ਸਰਬਜੀਤ ਸਿੰਘ ਵੀ ਪੰਥ ਦਾ ਬੱਚਾ, ਭਾਈ ਅੰਮ੍ਰਿਤਪਾਲ ਸਿੰਘ ਵੀ ਪੰਥ ਦਾ ਬੱਚਾ, ਬੀਬੀ ਹਰਸਿਮਰਤ ਕੌਰ ਵੀ, ਉਹ ਵੀ ਪੰਥ ਦੀ ਧੀ ਹੈ। ਇਸ ਕਰਕੇ ਉਹਨਾਂ ਨੂੰ ਪੰਥ ਨੇ ਵੋਟਾਂ ਪਾਈਆਂ, ਅਤੇ ਜੇ ਅਸੀਂ ਥੋੜ੍ਹੀ ਜਿਹੀ ਸਿਆਣਪ ਤੋਂ ਕੰਮ ਲੈਂਦੇ, ਸਾਂਝੀ ਲੜਾਈ ਬਣਾ ਲੈਂਦੇ ਤਾਂ ਮੇਰਾ ਦਾਅਵਾ ਸੀ ਕਿ ਪੰਜਾਬ ਦੇ ਵਿੱਚੋਂ ਘੱਟੋ ਘੱਟ 9 ਸੀਟਾਂ ਅਸੀਂ ਜਿੱਤ ਕੇ ਜਾਂਦੇ, ਲੇਕਿਨ ਬਣਾ ਨਾ ਸਕੇ। ਆਉਣ ਵਾਲੀ ਕੱਲ੍ਹ ਇਹਦੀ ਚਿੰਤਾ ਕਰਨ ਦੇ ਯਤਨ ਕਰਨੇ ਚਾਹੀਦੇ ਨੇ। ਮੇਰੀ ਆਖਰੀ ਬੇਨਤੀ ਹੈ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਸ਼ਾਇਦ ਉਹ ਦਮਦਮੀ ਟਕਸਾਲ ਦੇ ਮੁਖੀ ਨਾ ਬਣਦੇ, ਉਹ ਤਾਂ ਬੈਠੇ ਸੀ ਅਮਰੀਕਾ ਵਿੱਚ, ਸਿੰਘਾਂ ਨੇ ਜ਼ੋਰ ਪਾਇਆ ਉਹ ਆ ਗਏ ਇੱਥੇ,
ਬੜਾ ਵਿਖੜਾ ਸਮਾਂ ਸੀ। ਉਹਨਾਂ ਤੋਂ ਬਾਅਦ ਪਹਿਲਾਂ ਜਦੋਂ ਵੱਡੇ ਬਾਬਾ ਜੀ ਚੜ੍ਹਾਈ ਕਰੇ, ਅਸੀਂ ਇੱਥੇ ਅਫਸੋਸ ਕਰਨ ਲਈ ਆਏ ਬਾਬਾ ਜੀ ਕੋਲ। ਮੈਂ ਰਾਤ ਨੂੰ ਆਇਆ, ਮੈਨੂੰ ਬਾਬਾ ਜੀ ਕਹਿਣ ਲੱਗੇ ਕਿ ਇੱਕ ਡਰ ਅਤੇ ਭੈ ਲੋਕਾਂ ਦੇ ਮਨਾਂ ਵਿੱਚ ਬਣਿਆ ਹੋਇਆ, ਉਹ ਖਤਮ ਕਰਨਾ ਹੈ, ਕਿ ਸੰਤ ਜਰਨੈਲ ਸਿੰਘ ਸ਼ਹੀਦ ਹੋਏ ਕਿ ਨਹੀਂ ਹੋਏ ਦੁਬਦਾ ਹੈ, ਇਹ ਖਤਮ ਕੀਤੀ ਜਾਣੀ ਚਾਹੀਦੀ ਹੈ। ਅੱਜ ਜਿਵੇਂ ਕਹਿੰਦੇ ਹੁੰਦੇ ਨੇ ਸ਼ਹੀਦਾਂ ਦੇ ਸ਼ਹਾਦਤ ਦੇ ਦਿਹਾੜਿਆਂ 'ਤੇ ਜੋੜ ਮੇਲੇ ਲੱਗਦੇ ਨੇ, ਬਾਬਾ ਹਰਨਾਮ ਸਿੰਘ ਜੀ ਨੇ ਦਰਬਾਰ ਸਾਹਿਬ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਸ਼ਹੀਦ ਹੋਣ ਵਾਲਿਆਂ ਦੀ ਯਾਦ ਵਿੱਚ ਜੋੜ ਮੇਲਾ ਲਗਾ ਕੇ ਰੱਖ ਦਿੱਤਾ। ਇਹ ਜੋੜ ਮੇਲਾ ਹੈ ਉਹਨਾਂ ਨੂੰ ਸ਼ਰਧਾ ਸਤਿਕਾਰ ਅਤੇ ਅਕੀਦਤ ਦੇ ਫੁੱਲ ਭੇਟ ਕਰਨ ਲਈ। ਦੂਸਰਾ ਵੱਡਾ ਕਾਰਜ, ਦਰਬਾਰ ਸਾਹਿਬ ਦੇ ਅੰਦਰ ਭਾਰਤੀ ਹਕੂਮਤ ਦੀਆਂ ਲੱਖ ਵਿਰੋਧ ਦੇ ਬਾਵਜੂਦ ਬੜਾ ਦਬਾਅ ਪਾਇਆ ਸਰਕਾਰ ਨੇ ਕਿ ਦਰਬਾਰ ਸਾਹਿਬ ਦੇ ਅੰਦਰ ਸੰਤ ਜਰਨੈਲ ਸਿੰਘ ਜੀ ਦੀ ਯਾਦਗਾਰ ਨਹੀਂ ਬਣਨੀ ਚਾਹੀਦੀ ਕਰਕੇ ਬਾਬਾ ਜੀ ਨੇ ਅੰਦਰ ਯਾਦਗਾਰ ਬਣਾ ਕੇ ਦਿੱਤੀ। ਔਰ ਤੀਸਰੀ ਵੱਡੀ ਗੱਲ, ਜਿਹੜੀ ਸ਼ਹੀਦੀ ਗੈਲਰੀ ਬਣਾਈ, ਉਹ ਆਪਣੇ ਆਪ ਵਿੱਚ ਮਾਣ ਅਤੇ ਗੌਰਵਮਈ ਗੱਲ ਹੈ, ਉਹਦੇ 'ਤੇ ਮਾਣ ਕਰਨਾ ਚਾਹੀਦਾ। ਔਰ ਇਸ ਗੱਲ ਦੀ ਬਹੁਤ ਵੱਡੀ ਜ਼ਰੂਰਤ ਵੀ ਸੀ ਕਿ ਜਿਨ੍ਹਾਂ ਸਿੰਘਾਂ ਨੇ ਦਰਬਾਰ ਸਾਹਿਬ ਦੀ ਅਜ਼ਮਤ ਦੀ ਰਾਖੀ ਲਈ ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ। ਮੇਰੀ ਆਖਰੀ ਗੁਜ਼ਾਰਿਸ਼ ਹੈ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ, ਜਿੰਨੇ ਵੀ ਇਸ ਚੈਨਲਾਂ ਦੇ ਰਾਹੀਂ ਲੋਕ ਸੁਣਦੇ ਨੇ, ਸੰਗਤ ਸੁਣਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਖਾਲਸਾ ਪੰਥ ਦੀ ਮਹਾਨ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦੀ ਮਹਾਨ ਸੰਸਥਾ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਰਾਜਸੀ ਧਿਰ ਹੈ, ਔਰ ਦਮਦਮੀ ਟਕਸਾਲ ਖਾਲਸਾ ਪੰਥ ਦੀ ਉਹ ਸੰਸਥਾ ਹੈ ਜਿਹੜੀ ਕੌਮ ਨੂੰ ਪ੍ਰਚਾਰਕ ਪੈਦਾ ਕਰਕੇ ਦਿੰਦੀ ਹੈ। ਇਹਨਾਂ ਸੰਸਥਾਵਾਂ ਨੂੰ ਖਤਮ ਕਰਨ ਲਈ, ਇਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਪਹਿਲਾਂ ਕਾਂਗਰਸ ਨੇ ਯਤਨ ਕੀਤੇ, ਔਰ ਹੁਣ ਉਸੇ ਤਰ੍ਹਾਂ ਮੌਜੂਦਾ ਭਾਰਤ ਦੀ BJP ਸਰਕਾਰ ਵੀ ਕਰਨ ਦਾ ਯਤਨ ਕਰ ਰਹੀ ਹੈ। ਇਸ ਲਈ ਕੌਮ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਸੰਸਥਾਵਾਂ ਨੂੰ ਬਚਾਉਣ ਦੇ ਲਈ, ਇਹਨਾਂ ਨੂੰ ਪ੍ਰਫੁੱਲਤ ਰੱਖਣ ਲਈ, ਚੜ੍ਹਦੀਆਂ ਕਲਾਂ ਵਿੱਚ ਰੱਖਣ ਲਈ ਆਪਣੇ ਫਰਜ਼ਾਂ ਦੀ ਅਦਾਇਗੀ ਸਮੇਂ ਸਮੇਂ ਕਰਦੇ ਰਹਿਣ ਦਾ ਯਤਨ ਕਰਨਾ ਚਾਹੀਦਾ। ਮੇਰੇ ਕੋਲੋਂ ਕੋਈ ਗੱਲ ਐਸੀ ਨਿਕਲ ਗਈ ਹੋਵੇ ਜੋ ਗੁਰਮਤਿ ਅਨੁਕੂਲ ਨਾ ਹੋਵੇ, ਉਹਦੀ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।